ये क्वालिटी असि रिजल्ट सिखाने कोई भी पॉइंट ऐसा नहीं जे तुसीं नहीं भी आईएएस करनी एक बार तैयारी शुरू करोगे तो जिंदगी च नहीं काम आओगे। हर चीज थोड़े काम आने दे लैंग्वेज तो लेके मार्केटिंग एवरीथिंग। सो ये पहले दो पेपर ने जोड़े ए पेपर क्वालीफाइंग जेड़ा बंदा है जो पास कर जाता है फिर वो मेन एग्जाम पर हूँ। मेन एग्जाम की है एक दिन ख्याल रख लो टोटल एक बहुत घट लोगों को पता है कि इंडियन कॉन्स्टिट्यूशन दिया जिन्हें भी लैंग्वेजेस ने उन्हें पेपर दिता जा सकता तो संस्कृत उर्दू च पंजाबी च डोगरी च जिदे च चाहो पेपर दे सकते। सिर्फ एक पेपर थोड़ा अंग्रेजी का देना पड़ेगा बाकी कोई लोड़ नहीं। ऐसे हम देखो पहले की है पहला पेपर है ये थोड़ी अभी लैंग्वेज 300 नंबर का तुम पंजाबी 300 नंबर का पेपर दे सकते। ऐसे जरा है वो 300 नंबर का 200 नंबर का पंजाबी लिख सकते। सिर्फ तुम्हें एक पेपर इंग्लिश का देना पड़ेगा जिन्हें बाकी पेपर ने तुम पंजाबी दे सकते जनरल स्टडी या सब्जेक्ट के पेपर तो कि एक पेपर। जो सा पहला पंजाबी का आईएएस बनया ना जो पंजाबी बने मैं साढ़े सेंटर में जुड़े हुए हैं मिस्टर वरिंदर शर्मा जो आते हैं मैं उन्होंने बच्चे सवाल करते हैं भी तुम पंजाबी ऐसे क्यों लिखा वो कहना क्या मैं एक दिन बैठा सोच रहा कि जो मैं ऐसे लिखता है पहले मैं पंजाबी सोचता फिर अंग्रेजी च लिखता मैं क्यों ना पंजाबी सोचा तो पंजाबी लिखा और पंजाबी मां बोली च जो सोचूगा दिलो सोचूगा जो बात दिल से निकलती है वही असर रखती है पर नहीं मगर ताकते प्रवाद रखती तो उधर ना क्यों होया वो कर गया पास हो गए। तो पेपर तुसी की करना है ये जगह ना एक सब्जेक्ट ये ले लिया एक कंपल्सरी सब्जेक्ट ने इंग्लिश पास करनी पड़ेगी ऐसे लिखना पड़ेगा जनरल स्टडी ने जिवें पहला सी उवें दो पेपर होंगे जनरल स्टडी और उस तो बाद दो सब्जेक्ट तुहाडी मर्जी दे कोई भी चुन सकदे हो उहदी लिस्ट तुसीं हुण देखोगे 25 सब्जेक्टां दी लिस्ट है ये उहदे विच कोई भी एंथ्रोपोलॉजी एग्रीकल्चर एनिमल हस्बेंडरी बॉटनी केमिस्ट्री सिविल इंजीनियरिंग कॉमर्स इकोनॉमिक्स ज्योग्राफी जूलॉजी हिस्ट्री लॉ ये सारे सब्जेक्टों चो कोई दो सब्जेक्ट तुसीं लैणे अपनी मर्जी लेकिन इन्हों का एक ना कुछ ऐसी कंबीनेशन जरूर दिता है जिवें पब्लिक एड और पॉलिटिकल साइंस दोनों इकट्ठे नहीं लै सकते कमर्स ते स्टैट भी इकट्ठे कर सकते उन्हां चों इक लैणा पएगा लेकिन थोड़े कोल बहुत स्कोप है जिहड़ा हुण जो सब्जेक्ट तुसीं हुण पढ़दे हो भी रख सकते जां हुण मेरे पिछली बार साढ़े सेंटर के 12 पीसीएस निकले एक उन्हों का टीचर गया 13 गए उन्होंने दो तीन तीन कुड़ियाँ बी डी एस सी और उन्हें तिना ने देख लो बी डी एस और मेडिकल पढ़िया होगा शुरू तो लेकिन उन्हें सोशोलॉजी और पब्लिक एड और पंजाबी लिटरेचर रखा वो थोड़ी मर्जी है कोई बंदिश नहीं जोड़ा मर्जी सब्जेक्ट रखो पहला जो मर्जी पढ़िया होगा पंजाबी लिटरेचर रख सकते जो पंजाबी लिटरेचर वाले बहुत आ रहे हैं हम सारे नाले पढ़िया जाता है नाले गीत नाले गल्ला ऊँ तो लिटरेचर पढ़िया नहीं जाता इस तरह से चलो ये जो कंबीनेशन नहीं लै सकते जिवें कमर्स के अकाउंटेंसी नहीं लै सकते एंथ्रोपोलॉजी और सोशोलॉजी नहीं लै सकते मैथ और स्टैट नहीं लै सकते इस तरह के कंबीनेशन है जो रिलेटेड सब्जेक्ट चलो जी जो बंदा इन्हों चो पास हो जाता है लास्ट फेज जो है वह इंटरव्यू ਪਰਸਨੈਲਿਟੀ ਇੰਟਰਵਿਊ ਔਰ ਜੇ ਤੁਸੀਂ ਨਹੀਂ ਵੀ ਪਰਸਨੈਲਿਟੀ ਇੰਟਰਵਿਊ ਹਰ ਰੋਜ਼ ਹੀ ਆਪਾਂ ਤਾਂ ਇੰਟਰਵਿਊ ਦੇ ਇੰਟਰਵਿਊ ਜਿਹੜੀ ਹੈ ਉਹ ਬੇਸਿਕਲੀ ਆਪਾਂ ਡੇਲੀ ਕਿ ਕਿਸ ਨੂੰ ਇੰਟਰਵਿਊ ਵੱਲ ਤਾਂ ਜਾਂਦੇ ਹਾਂ ਔਰ ਸਾਨੂੰ ਪਤਾ ਹੋਵੇ ਵੀ ਅਸੀਂ ਗੱਲ ਕਿਵੇਂ ਕਰਨੀ ਸਾਡੀ ਬਾਡੀ ਲੈਂਗੁਏਜ ਕੀ ਹੋਵੇ ਸਾਡੇ ਕੱਪੜੇ ਕਿਹੋ ਜਿਹੇ ਪਾਏ ਹੋਣ ਸਾਡੀ ਡਰੈਸ ਸਾਡਾ ਤੁਰਨ ਫਿਰਨ ਦਾ ਢੰਗ ਸਾਡੀ ਤਾਂ ਪ੍ਰੋਬਲਮ ਹੈ ਸਾਨੂੰ ਤਾਂ ਇਹ ਵੀ ਦੱਸਿਆ ਜਾਂਦਾ ਮੈਨੂੰ ਤਾਂ ਉਦੋਂ ਪਤਾ ਲੱਗਿਆ ਵੀ ਸਕੂਲ ਦੇ ਵਿੱਚ
ਜਿਹੜੇ ਦੋਸਤਾਂ ਨੇ ਦੱਸਿਆ ਕਿ ਅਸੀਂ ਬੱਚਿਆਂ ਨੂੰ ਵੀ ਨਹੀਂ ਦੱਸਦੇ ਤੁਸੀਂ ਵਿਸ਼ ਕਿਵੇਂ ਕਰਨਾ ਜਾਂ ਵਿਸ਼ ਕਰਨਾ ਕਿ ਨਹੀਂ ਕਰਨਾ। ਸਾਡੇ ਕੰਟਰੀ ਦੇ ਵਿੱਚ ਬੜਾ ਅਜੀਬ ਕਿਸਮ ਦਾ ਕੰਮ ਹੈ। ਮੈਂ ਕੈਨੇਡਾ ਅਮਰੀਕਾ ਦੇਖਿਆ ਵੀ ਜਦੋਂ ਵੀ ਕੋਈ ਬੰਦਾ ਮਿਲੇ ਇੱਕ ਦੂਜੇ ਨੂੰ ਹੈਲੋ ਕਰਨੀ ਹੈ ਚਾਹੇ ਜਾਣਦਾ ਜਾਂ ਨਹੀਂ ਜਾਣਦਾ। ਇੱਥੇ ਹੈਲੋ ਉਦੋਂ ਕਰਨੀ ਹੈ ਜਦੋਂ ਕੋਈ ਕੰਮ ਹੋਵੇ। ਹੈ ਜੀ ਅਸੀਂ ਸਾਨੂੰ ਤਾਂ PR ਦਾ ਵੀ ਨਹੀਂ ਪਤਾ। ਪਰਸੋਂ ਮੈਨੂੰ ਫੋਨ ਆਇਆ 4 ਸਾਲ ਬਾਅਦ ਜਦੋਂ ਉਹਨੇ ਫੋਨ ਕੀਤਾ ਮੈਂ ਕਿਹਾ ਹੈਲੋ ਮੈਂ ਉਹਦੀ ਆਵਾਜ਼ ਪਛਾਣੀ ਮੈਂ ਕਿਹਾ ਕੰਮ ਦੱਸੋ ਕਹਿੰਦੀ ਤੁਸੀਂ ਬੇਇੱਜ਼ਤੀ ਕਰਦੇ ਹੋ ਮੈਂ ਕਿਹਾ 4 ਸਾਲ ਬਾਅਦ ਬਿਨਾਂ ਮਤਲਬ ਦਾ ਕੋਈ ਫੋਨ ਨਹੀਂ ਕਰ ਸਕਦਾ ਮੈਂ ਬੇਇੱਜ਼ਤੀ ਕਰਾਉਣੀ ਸੀ ਚਲੋ ਨੂੰ PR ਦੇ। ਇਹ ਜਿਹੜਾ ਤਰੀਕਾ ਇੰਟਰਵਿਊ ਤਾਂ ਤੁਹਾਨੂੰ ਆਪ ਸਾਫ ਹੋਣਾ ਚਾਹੀਦਾ। ਔਰ ਕਈ ਵਾਰੀ ਇੰਟਰਵਿਊ ਤਾਂ ਬੜੇ ਅਜੀਬ ਜਿਹਾ ਇਸ ਦਿਨ ਮੈਂ ਇੰਟਰਵਿਊ ਲਵਾਂ ਭਾਈ ਸਾਹਿਬ ਆਏ ਮੈਂ ਨਹੀਂ ਕਹਿੰਦਾ ਵੀ ਤੁਸੀਂ ਨਾ ਕਰੋ ਪਰ ਕਾਕਾ ਜੀ ਦੇ ਐਡੀਆਂ ਐਡੀਆਂ ਬੋਧੀਆਂ ਖੜੀਆਂ ਕੀਤੀਆਂ ਹੋਈਆਂ ਜੈਲ ਲਾ ਕੇ ਜੇ ਜੀ 20 ਲੱਗੇ ਤੁਹਾਨੂੰ ਉਹਦਾ ਭਰਾ ਲੱਗੇ ਇੱਕ ਖਾਨੇ 'ਚ ਨੱਤੀ ਪਾਈ ਹੋਈ। ਹੁਣ ਮੈਂ ਇਹ ਤਾਂ ਕਹਿ ਨਹੀਂ ਸਕਦਾ ਸੀ ਵੀ ਤੂੰ ਆਹ ਵੀ ਪਾਗ ਆਇਆ IAS ਬਣਨ ਆਇਆ ਆ ਕਿ ਦੂਰੇ ਖੜਾ ਲਾਉਣ ਆਇਆ। ਪਰ ਮੈਂ ਉਹਨੂੰ ਅਦਰਵਾਈਜ਼ ਸਵਾਲ ਕੀਤਾ ਮੈਂ ਕਿਹਾ ਵੀ ਤੈਨੂੰ ਨੱਤੀਆਂ 'ਤੇ ਬਹੁਤ ਫੁੱਲ ਪਾਵਾਂ ਵਿਆਹ ਕਰਵਾ ਮਿੱਤਰਾ ਇਹਦਾ ਮਤਲਬ ਕੀ ਹੁੰਦਾ। ਮੈਂ ਇਹ ਨਹੀਂ ਪਤਾ ਮੈਂ ਨੱਤੀ ਪਾਈ ਆ ਇਹਦਾ ਕੀ ਮਤਲਬ ਹੈ। ਮੈਂ ਕਿਹਾ ਕੰਨ 'ਤੇ ਨੱਕ ਕਿਉਂ ਪਹਿਨਦੇ ਨੇ ਕਹਿੰਦੇ ਇਹ ਨਹੀਂ ਪਤਾ। ਮੈਂ ਕਿਹਾ ਵੀ ਇਹ ਜਿਹੜੀ ਕਹਾਣੀ ਹੈ IAS ਦੀ ਪਰਸਨੈਲਿਟੀ ਜਿਹੜੀ ਇੰਟਰਵਿਊ ਹੈ ਇਹ 'ਚ ਅਸੀਂ ਹੀ ਕੁਛ ਦੇਖਦੇ ਤੁਹਾਡੇ ਕੋਲ ਲੌਜਿਕ ਕਿੰਨਾ ਤੁਹਾਡੇ ਕੋਲ ਕੰਫੀਡੈਂਸ ਕਿੰਨਾ ਤੁਹਾਡੇ ਜਵਾਬ ਦੇਣ ਦਾ ਢੰਗ ਕੀ ਹੈ ਤੁਹਾਡੇ ਪੋਸਚਰਸ ਕੀ ਹੈ ਤੁਸੀਂ ਅੱਖ ਚੱਕ ਮਿਲਾ ਕੇ ਗੱਲ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ ਤੁਸੀਂ ਤੁਹਾਨੂੰ ਬਾਡੀ ਲੈਂਗੁਏਜ ਤੁਹਾਡੀ ਕੀ ਹੈ। ਕਈ ਵਾਰ ਤੁਹਾਡੀ ਬਾਡੀ ਲੈਂਗੁਏਜ ਬੜੀ ਅਜੀਬ ਹੁੰਦੀ ਹੈ ਜ਼ਿਆਦਾ ਹੀ ਓਵਰ ਕੋਨਫੀਡੈਂਟ ਹੁੰਦੇ ਨੇ। ਆਹ ਸ਼ਹੀਦ ਭਗਤ ਸਿੰਘ ਜੀ ਖੜ੍ਹੇ ਨੇ ਸਾਡੇ ਇਹ ਜੇ ਗੱਲ ਕਰਦੇ ਕਰਦੇ ਮੁੱਛਾਂ ਨੂੰ ਹੱਥ ਦੇਖਣਗੇ ਤਾਂ ਹਾਂਜੀ ਸਰ ਜੀ ਨੈਚੁਰਲੀ ਬੰਦਾ ਕਹੂਗਾ ਯਾਰ ਇਹ ਕੀ ਕਹਾਣੀ ਮੈਨੂੰ ਤੂੰ ਡਰਾਉਣ ਆਇਆ ਕਿ ਇੰਟਰਵਿਊ ਦੇਣ ਆਇਆ। ਇੱਕ ਮੁੰਡਾ ਬਹੁਤ ਵਧੀਆ GB ਦੇ ਵਿੱਚ ਬੈਠਾ ਗਰੁੱਪ ਡਿਸਕਸ਼ਨ ਦੇ ਵਿੱਚ ਕਮਾਲ ਹੈ ਉਹ ਮੈਂ ਉਹ ਸਮਝਾਇਆ ਬਹੁਤ ਉਹ ਸ਼ਾਇਦ ਇੰਪਰੂਵ ਕਰ ਲਏ। ਜਦੋਂ ਵੀ ਉਹ ਆਪਣੀ ਵਾਰੀ ਆਵੇ ਨਾ ਗੱਲ ਕਰਨ ਦੀ ਉਹ ਇੱਥੇ ਹੱਥ ਮਾਰੇ ਜਿਵੇਂ ਇੱਥੇ ਕੁਛ ਰੱਖਿਆ ਹੁੰਦਾ ਉਦੋਂ ਫਿਰ ਉਹ ਮਤਲਬ ਵਧੀਆ ਬੋਲੇ। ਮੈਂ ਉਹਨੂੰ ਕਿਹਾ ਤੂੰ ਬੋਲਦਾ ਅੱਛਾ ਲੇਕਿਨ ਇੱਥੇ ਕੀ ਰੱਖਿਆ ਹੈ ਜਿਹੜਾ ਇਹ ਬਟਨ ਜਿਹਾ ਦੱਬਦਾ ਇੱਥੇ ਕਈ ਵਾਰੀ ਸਾਨੂੰ ਪਤਾ ਹੀ ਨਹੀਂ ਹੁੰਦਾ ਬਸ ਮੈਨੂੰ ਪਤਾ ਹੈ ਮੇਰੀ ਮੈਨੂੰ ਇੰਟਰੋਸਪੈਕਸ਼ਨ ਪਤਾ ਕਿ ਮੈਂ ਕਿੰਨੇ ਹੱਥ ਜਾਂ ਪੋਸਚਰ ਮੇਰੇ ਕਿੰਨੇ ਜ਼ਿਆਦਾ ਜਾਂ ਘੱਟ ਨੇ ਲੇਕਿਨ ਜਿਸਨੇ ਤਿਆਰੀ ਕਰਕੇ ਜਾਣਾ ਹੈ ਨਾ ਉਹ ਤਾਂ ਪਰਸਨੈਲਿਟੀ ਇੰਟਰਵਿਊ 'ਚ ਬਹੁਤ ਕੰਮ ਕਰਦੇ ਨੇ। PPSC ਦੀ ਇੰਟਰਵਿਊ ਲੈਕਚਰਸ਼ਿਪ ਦੀ ਸੰਤੋਸ਼ ਚੌਧਰੀ ਚੇਅਰਪਰਸਨ ਹਰਭਜਨ ਸਿੰਘ ਦਿਓਲ ਐਕਸਪਰਟ ਉਹ ਚੇਅਰਪਰਸਨ ਕਿਤੇ ਆਪਣੀ ਚੇਅਰ ਛੱਡ ਕੇ ਵਾਸ਼ਰੂਮ ਗਈ ਇਹਦਾ ਮੇਨ ਟਾਈਮ ਅਗਲਾ ਕੈਂਡੀਡੇਟ ਆਇਆ ਕੈਂਡੀਡੇਟ ਆ ਕੇ ਚੇਅਰਪਰਸਨ ਦੀ ਕੁਰਸੀ 'ਤੇ ਬੈਠੇ ਹੁਣ ਉਹਨੇ ਬੜਾ ਅਜੀਬ ਜਿਹਾ ਲੱਗੇ ਦਿਓਲ ਸਾਹਿਬ ਕਹਿੰਦੇ ਵੀ ਉਹਦੇ ਆਉਣ ਤੋਂ ਪਹਿਲਾਂ ਮੈਂ ਹਟਾਉਣਾ ਚਾਹੁੰਦਾ ਸੀ ਪਿੰਡ ਦਾ ਬੱਚਾ ਵੀ ਮੈਂ ਚਾਹੁੰਦਾ ਸੀ ਪਿੰਡ ਵਾਲੇ ਕਿਉਂਕਿ ਉਹ ਦਿਓਲ ਸਾਹਿਬ ਮੈਨੂੰ ਦੱਸਣ ਕਹਿੰਦੇ ਮੈਂ ਉਹਨੂੰ ਕਿਹਾ ਬੇਟਾ ਤੂੰ ਇੱਧਰ ਆ ਚਾਹ ਪਾਣੀ ਪੀ ਅਤੇ ਉਹਨੇ ਨੂੰ ਚੇਅਰਪਰਸਨ ਆਏ ਉਹਨਾਂ ਨੂੰ ਦੱਸਿਆ ਇੰਟਰਵਿਊ ਹੋਈ ਔਰ ਸਿਲੈਕਟ ਹੋ ਗਿਆ ਔਰ ਉਦੋਂ ਬਾਅਦ ਬੁਲਾਕਰ ਨੂੰ ਦੱਸਿਆ ਵੀ ਤੂੰ ਗਲਤੀ ਕੀਤੀ ਸਬਜੈਕਟ ਨੂੰ ਆਉਂਦਾ ਸੀ ਘਬਰਾ ਗਿਆ। ਕਈ ਵਾਰੀ ਅਸੀਂ ਘਬਰਾ ਜਾਂਦੇ ਹਾਂ ਮੈਂ ਬਹੁਤ ਵਾਰੀ ਇੰਟਰਵਿਊ ਦੇ ਟਾਈਮ ਜਦੋਂ ਬੱਚਾ ਘਬਰਾ ਜਾਂਦਾ ਮੈਂ ਉਹਨੂੰ ਕਹਿੰਦਾ ਯਾਰ ਮੈਂ ਸ਼ੀਸ਼ਾ ਦੇਖਿਆ ਮੈਂ ਜਰਾ ਮੇਰੀ ਸ਼ਕਲ ਇਹੀ ਜਿਹੀ ਉਹਨੂੰ ਦੇਖ ਕੇ ਮੈਂ ਘਬਰਾ ਗਿਆ ਅਤੇ ਘਬਰਾ ਜਾਂਦੇ ਨੇ। ਅਸੀਂ ਆਮ ਤੌਰ 'ਤੇ ਕੋਸ਼ਿਸ਼ ਕਰਦੇ ਹਾਂ ਸਾਰੇ ਕਰਦੇ ਨੇ ਕੋਸ਼ਿਸ਼ ਕਿ ਸਾਹਮਣੇ ਵਾਲਾ ਜਿਹੜਾ ਬਿਲਕੁਲ ਰਿਲੈਕਸ ਜਿਹਾ ਹੋ ਜਾਵੇ। ਸਮਟਾਈਮ ਹੋ ਵੀ ਜਾਂਦਾ ਸਮਟਾਈਮ ਘਬਰਾ ਵੀ ਜਾਂਦੇ ਨੇ ਲੇਕਿਨ ਕੋਸ਼ਿਸ਼ ਤੁਹਾਡੀ ਇਹ ਵੀ ਚਾਹੀਦੀ ਕਿ ਤੁਸੀਂ ਇਹ ਆਪਣੇ ਆਪ ਨੂੰ ਇਸ 'ਤੇ ਕਾਬਲ ਬਣਾਓ ਕਿ ਹਰ ਕਿਸਮ ਦੀ ਗੱਲ ਜਿਹੜੀ ਹੈ ਤੁਸੀਂ ਕਰ ਸਕੋ। ਝੂਠ ਬੋਲਣਾ ਇੰਟਰਵਿਊ ਦੇ ਵਿੱਚ ਵੈਸੇ ਝੂਠ ਅਤੇ ਸੱਚ ਦੀ ਕੋਈ ਡੈਫੀਨੇਸ਼ਨ ਨਹੀਂ। ਜਿਹੜੇ ਤੁਹਾਨੂੰ ਟੀਚਰਸ ਨੇ ਸਿਖਾਇਆ ਨਾ ਸਦਾ ਸੱਚ ਬੋਲੋ ਉਹ ਝੂਠ ਬੋਲਦੇ ਨੇ। ਸੱਚ ਦਾ ਇੱਕ ਆਪਣਾ ਇੱਕ ਜ਼ਿੰਦਗੀ ਦੇ ਵਿੱਚ ਇੱਕ ਵੱਖਰਾ ਸਥਾਨ ਸੱਚ ਹਰ ਇੱਕ ਦਾ ਆਪੋ ਆਪਣਾ ਹਰ ਇੱਕ ਚਿਹਰੇ ਪੇ ਹੈ 10-20 ਚਿਹਰੇ ਜਦ ਵੀ ਕਿਸੇ ਕੋਲ ਦੇਖੋ ਵਾਰ ਵਾਰ ਇੱਕ ਟੀਚਰ ਪੜ੍ਹਾ ਰਿਹਾ ਪੰਡਿਤ ਪੜ੍ਹਾ ਰਿਹਾ ਬੈਠਾ ਕਿ ਹਮੇਸ਼ਾ ਸੱਚ ਬੋਲੋ। ਇੱਕ ਗਊ ਸਾਹਮਣੇ ਦੌੜੀ ਜਾ ਰਹੀ ਹੈ ਅਤੇ ਪਿੱਛੋਂ ਇੱਕ ਕਸਾਈ ਉਹਦੇ ਆ ਰਿਹਾ ਉਹ ਪੜ੍ਹਾ ਕੇ ਕਹਿੰਦਾ ਵੀ ਸੱਚ ਬੋਲੋ। ਆ ਕੇ ਕਸਾਈ ਪੁੱਛਦਾ ਹੈ ਕਿ ਗਊ ਕਿੱਧਰ ਨੂੰ ਗਈ ਹੈ ਅਤੇ ਹੁਣ ਕੀ ਕਰੇ ਉਹ ਪੰਡਿਤ ਸੱਚ ਬੋਲੇ
ਸੱਚ ਬੋਲਣ ਦਾ ਮਤਲਬ ਇਹ ਨਹੀਂ ਹੈ ਉਹਦਾ ਪਰਪਸ ਕੀ ਹੈ ਕ੍ਰਿਸ਼ਨ ਨੇ ਸੌਂਹ ਖਾਧੀ ਮਹਾਭਾਰਤ ਦੇ ਵਿੱਚ ਕਿ ਮੈਂ ਹਥਿਆਰ ਨਹੀਂ ਚੱਕਣਾ ਮੈਂ ਸਾਰਥੀ ਰਹੂੰ ਲੇਕਿਨ ਇੱਕ ਦਿਨ ਉਹਨੇ ਹਥਿਆਰ ਚੱਕ ਲਏ ਸੁਦਰਸ਼ਨ ਚੱਕਰ ਚੱਕਿਆ ਔਰ ਸ਼ਾਮ ਨੂੰ ਭੀਸ਼ਮ ਪਿਤਾਮਾ ਨੂੰ ਪੁੱਛਦੇ ਨੇ ਕਹਿੰਦੇ ਦੇਵਕੀ ਨੰਦਨ ਤੂੰ ਤਾਂ ਆਪਦੀ ਕਸਮ ਤੋੜਤੀ ਤੂੰ ਤਾਂ ਕਿਹਾ ਸੀ ਤੂੰ ਤਾਂ ਝੂਠਾ ਨਿਕਲਿਆ ਉਹ ਕਹਿੰਦਾ ਨਹੀਂ ਮੈਂ ਝੂਠਾ ਨਹੀਂ ਉਹ ਕਹਿੰਦਾ ਪਿਤਾਮਾ ਇਹ ਸੂਤਰ ਹੈ ਦੁਨੀਆਂ ਨੂੰ ਦੇਣ ਲਈ ਕਹਿੰਦਾ ਪਿਤਾਮਾ ਮੈਂ ਜਿਹੜੀ ਸਤਾਰਿਆਂ ਦੀ ਕਸਮ ਖਾਧੀ ਸੀ ਉਹ ਸਤਾਰੇ ਨਹੀਂ ਰਹੇ ਮੈਂ ਜਿਸ ਗੰਗਾ ਦੇ ਪਾਣੀ ਦੀ ਕਸਮ ਖਾਧੀ ਸੀ ਉਹ ਪਾਣੀ ਨਹੀਂ ਰਿਹਾ ਪਿਤਾਮਾ ਮੈਂ ਜਿਸ ਸਮੇਂ ਖਸਮ ਖਾਧੀ ਸੀ ਉਹ ਉਸ ਵੇਲੇ ਦਾ ਸੱਚ ਸੀ ਜਦੋਂ ਮੈਂ ਹਥਿਆਰ ਚੱਕਿਆ ਉਸ ਵੇਲੇ ਦਾ ਸੱਚ ਸੀ ਜਦੋਂ ਕੱਲ੍ਹ ਮੈਂ ਜਾਊਂਗਾ ਉਸ ਵੇਲੇ ਦਾ ਸੱਚ ਹੋਊ ਜ਼ਿੰਦਗੀ ਦੇ ਵਿੱਚ ਹਰ ਬੰਦੇ ਦਾ ਇੱਕ ਆਪਣਾ ਸੱਚ ਹੁੰਦਾ ਅਤੇ ਵੱਖਰੋ ਵੱਖਰੇ ਸੱਚ ਹੁੰਦੇ ਅਤੇ ਤੁਸੀਂ ਜ਼ਿੰਦਗੀ 'ਚ ਜੇ ਕੁਛ ਕਾਮਯਾਬ ਹੋਣਾ ਸੱਚ ਅਤੇ ਸੱਚ ਦੇ ਪਿੱਛੇ ਛੁਪੀ ਸੱਚਾਈ ਨੂੰ ਸਮਝੋ ਜੋ ਅਸੀਂ ਮੈਂ ਮੀਡੀਆ ਦਾ ਬੰਦਾ ਹੈ ਅਸੀਂ ਇਸ ਸੱਚ ਨਹੀਂ ਬੋਲਦੇ ਜਾਂ ਅਸੀਂ ਸੱਚ ਨੂੰ ਫੜ ਨਹੀਂ ਸਕਦੇ ਵੈਸੇ ਮੈਂ ਸੁਣਨੀ ਚਾਹੁੰਦਾ ਸੀ ਪਰ ਤੁਹਾਡੇ ਇਲਾਕੇ ਨਾਲ ਸੰਬੰਧਿਤ ਹੈ ਇਸ ਕਰਕੇ ਤੁਹਾਡੀ ਗੱਲ ਸੁਣਾ ਦਿੰਦੇ ਇੱਕ ਖਬਰ ਆਈ ਮੈਂ ਤੁਹਾਨੂੰ ਪੁੱਛਦਾ ਵੀ ਸੱਚ ਕੀ ਹੈ ਖਬਰ ਆਈ ਕਿ ਇੱਕ ਕਲਯੁਗਨ ਮਾਂ ਦੋ ਧੀਆਂ ਨੂੰ ਛੱਡ ਕੇ ਫਰਾਰ ਮੈਂ ਤੁਹਾਨੂੰ ਸਵਾਲ ਕਰਨਾ ਚਾਹੁੰਦਾ ਇਸ ਕਹਾਣੀ ਤੋਂ ਬਾਅਦ ਕਹਾਣੀ ਨਹੀਂ ਸੱਚ ਤੋਂ ਬਾਅਦ ਦੋ ਧੀਆਂ ਨੂੰ ਛੱਡ ਕੇ ਫਰਾਰ ਬਠਿੰਡੇ ਰੇਲਵੇ ਸਟੇਸ਼ਨ ਇਹ ਸੱਚ ਹੈ ਕਿ ਇੱਕ ਔਰਤ ਬਠਿੰਡਾ ਬੱਸ ਸਟੈਂਡ 'ਤੇ ਦੋ ਕੁੜੀਆਂ ਨੂੰ ਛੱਡ ਕੇ ਚਲੀ ਗਈ ਮੈਨੂੰ ਇਹ ਲੱਗਿਆ ਕਿ ਇਹਦੇ ਪਿੱਛੇ ਕੀ ਸੱਚ ਹੋ ਸਕਦਾ ਕੋਈ ਮਾਂ ਵੀ ਆਪਦੀ ਧੀਆਂ ਨੂੰ ਛੱਡ ਕੇ ਜਾ ਸਕਦੀ ਹੈ ਅਲਟੀਮੇਟਲੀ ਮੈਂ ਕਾਮਯਾਬ ਹੋ ਗਿਆ ਲੱਭਣ 'ਚ ਉਹ ਕੁੜੀ ਨੇ ਮੈਨੂੰ ਦੱਸਿਆ ਕਿ ਉਹ ਮਕੇਰੀਆਂ ਦੇ ਵਿੱਚ ਇੱਕ ਗਰੀਬ ਘਰ 'ਚ ਪੈਦਾ ਹੋਈ ਔਰ ਗਰੀਬ ਘਰ ਦੇ ਵਿੱਚ ਪੰਜਾਬ ਦੇ ਵਿੱਚ ਕੁੜੀ ਦਾ ਪੈਦਾ ਹੋਣਾ ਹੀ ਬਹੁਤ ਵੱਡਾ ਸ਼ਰਾਪ ਥੋੜ੍ਹੀ ਵੱਡੀ ਹੋਈ ਬਹੁਤ ਬੁਰਾ ਕੰਮ ਲਾ ਤੀ ਘਰਦਿਆਂ ਨੇ 17-18 ਸਾਲ ਦੀ ਉਮਰ 'ਚ ਉਹਦਾ ਵਿਆਹ ਕਰ ਜਿਹੜਾ ਉਹਦਾ ਪਤੀ ਸੀ ਕੰਮ ਕੁੰਮ ਕੋਈ ਕਰਦਾ ਨਹੀਂ ਸੀ ਸ਼ਰਾਬੀ ਉਸਨੇ ਕੀ ਕੀਤਾ ਪਹਿਲੇ ਵਿਆਹ ਤੋਂ ਪਹਿਲੇ ਸਾਲ ਕੁੜੀ ਵੀ 2 ਸਾਲ ਬਹੁਤ ਉੱਚੀ ਕੁੜੀ ਹੋ ਕੰਮ ਉਹ ਕਰਦਾ ਨਹੀਂ ਸੀ ਅਲਟੀਮੇਟਲੀ ਉਹਨੇ ਕੀ ਕੀਤਾ ਉਸ ਜਿਹੜੀ ਉਹਦਾ ਸ਼ਰਾਬੀ ਪਤੀ ਸੀ ਇੱਕ ਦਿਨ ਕਿਸੇ ਹੋਰ ਬੰਦੇ ਨੂੰ ਲਾਇਆ ਔਰ ਉਹ ਤੋਂ ਧੰਦਾ ਕਰਾਉਣ ਦੀ ਕੋਸ਼ਿਸ਼ ਕੀਤੀ ਉਹ ਘਰੋਂ ਭੱਜੀ ਬੱਚਿਆਂ ਨੂੰ ਲੈ ਕੇ ਰਾਮਪੁਰਾ ਫੂਲ ਦੇ ਕੋਲ ਇੱਕ ਪਿੰਡ ਹੈ ਉੱਥੇ ਆ ਗਈ ਉੱਥੇ ਇੱਕ ਸੁਰਜੀਤ ਸਿੰਘ ਨਾਂ ਦੇ ਬੰਦੇ ਦੇ ਘਰ ਰਹਿਣਾ ਬੜੀ ਖੁਸ਼ ਵੀ ਹੁਣ ਮੈਨੂੰ ਬੰਦਾ ਮਿਲ ਗਿਆ ਸਾਲ ਬਾਅਦ ਉਹਦਾ ਮੁੰਡਾ ਹੋਇਆ ਔਰ ਜਿਉਂ ਜਿਉਂ ਮੁੰਡਾ 2-4-8 ਮਹੀਨੇ ਦਾ ਹੋਇਆ ਸੁਰਜੀਤ ਸਿੰਘ ਦੇ ਵਿੱਚ ਵੀ ਮਰਦ ਜਾਗ ਪਿਆ ਔਰ ਇੱਕ ਦਿਨ ਰਾਤ ਨੂੰ ਉਹ ਆਇਆ ਕਹਿੰਦਾ ਇਹ ਹਰਾਮ ਦੀਆਂ ਕੁੜੀਆਂ ਨੂੰ ਨਹੀਂ ਰੱਖਣਾ ਔਰ ਬਰਫੀ ਦੇ ਵਿੱਚ ਜ਼ਹਿਰ ਪਾ ਕੇ ਲਿਆ ਵੀ ਇਹਨਾਂ ਨੂੰ ਖਵਾ ਲਿਆ ਉਹ ਬੱਚੀਆਂ ਕਾਰਨ ਵੀ ਅਸੀਂ ਚੀਜ਼ੀ ਖਾਣੀ ਹੈ ਮੈਨੂੰ ਕਹਿੰਦੀ ਲੱਗੇ ਕਿ ਵੀ ਮੈਂ ਹੀ ਖਾਣਾ ਪਰ ਬੱਚੇ ਮੁੰਡੇ ਕਰਕੇ ਨਾ ਮੈਂ ਖਾਧਾ ਮੈਂ ਉਹਨੂੰ ਕਿਹਾ ਵੀ ਅੱਜ ਦੀ ਰਾਤ ਕੱਟ ਲੈ ਅਤੇ ਕੱਲ੍ਹ ਨੂੰ ਤੈਨੂੰ ਨਜ਼ਰ ਨਹੀਂ ਆਉਂਦੀ ਕਹਿੰਦੀ ਮੈਂ ਸਵੇਰੇ ਉੱਠੀ ਬੱਚਿਆਂ ਨੂੰ ਕਿਹਾ ਚਲੋ ਤੁਹਾਨੂੰ ਮੇਲਾ ਦਿਖਾ ਕੇ ਲਿਆਵਾਂ ਬੱਚਿਆਂ ਕੁਛ ਨਾ ਖਾਓ ਮੈਂ ਤੁਰਕੀ ਖਾਓ ਮੈਂ ਇਹ ਕਰਨਾ ਮੈਂ ਕਹਿੰਦੀ ਉਹਨਾਂ ਨੂੰ ਪੁੱਛੋ ਮੰਡੀ ਤੱਕ ਲਿਫਟ ਲਈ ਪੁੱਛੋ ਮੰਡੀ ਦੇ ਚੌਕ ਤੋਂ ਮੈਂ ਬਿਸ਼ਨਾ ਪੁੱਛੀ ਮੈਂ ਬੱਸ ਸਟੈਂਡ ਤੋਂ ਕਿਹਾ ਵੀ ਤੁਸੀਂ ਖੜੋ ਇੱਥੇ ਮੈਂ ਕੁਲਫੀ ਲੈ ਆਵਾਂ ਔਰ ਪਾਣਾ ਵਾਪਰ ਗਿਆ ਹੁਣ ਮੈਨੂੰ ਦੱਸੋ ਸੱਚ ਕੀ ਹੈ ਖਬਰ ਸੱਚੀ ਹੈ ਔਰਤ ਸੱਚੀ ਹੈ ਕੌਮ ਸੱਚੀ ਹੈ ਸੱਚੀ ਹੈ ਕੁੜੀ ਛੱਡ ਕੇ ਗਈ ਲੇਕਿਨ ਉਹ ਸੱਚ ਉਹ ਨਹੀਂ ਜੋ ਅਸਲੀ ਹੈ ਆਪਾਂ ਜ਼ਿੰਦਗੀ 'ਚ ਜੋ ਕੁਝ ਦੇਖ ਰਹੇ ਹੁੰਦੇ ਹਾਂ ਉਹ ਸਹੀ ਜ਼ਰੂਰੀ ਨਹੀਂ ਕਿ ਉਹ ਸਹੀ ਹੋਵੇ ਤੁਹਾਡਾ ਇੱਕ ਆਪਣਾ ਨਜ਼ਰੀਆ ਤੁਸੀਂ ਡਿਵੈਲਪ ਕਰੋ ਤੁਸੀਂ ਜ਼ਿੰਦਗੀ 'ਚ ਤਰੱਕੀ ਕਰਨੀ ਹੈ ਲੇ ਦੇ ਕੇ ਫਕਤ ਹਮਾਰੇ ਪਾਸ ਇੱਕ ਨਜ਼ਰੀ ਤੋਂ ਹੈ ਕਿਉਂ ਦੇਖੇ ਦੁਨੀਆ ਕੋ ਕਿਸੀ ਔਰਤ ਕੀ ਨਜ਼ਰ ਸੇ ਆਪ ਦੇਖੋ ਤੁਸੀਂ ਤੁਹਾਡਾ ਸੱਚ ਕੀ ਹੈ ਤੁਸੀਂ ਕਿਵੇਂ ਜਾਣੇ ਸੋ ਇਸ ਹਾਲਾਤ ਦੇ ਵਿੱਚ ਇਹ ਜਿਹੜੀ ਹੈ ਪਰਸਨੈਲਿਟੀ ਉੱਤੇ ਅਸੀਂ ਤਿਆਰੀ ਕਰਦੇ ਹਾਂ ਹੁਣ
Eta hukasina ayyes. Ikonu PCS oldu. Hore PCS basete. E PCS var onu gülüye ces karke ne dasına. Ke PCS da adje. Je tusi jemeo ke UPSC te gaye si. Ese tarah tusi PPS Punjab Public Service Commission di site te jao. ਉੱਥੇ ਤੁਹਾਨੂੰ ਨਵਾਂ ਸਿਲੇਬਸ ਮਿਲ ਜਾਏਗਾ ਅੱਜ ਹੀ ਕੱਲ੍ਹ ਉਹਨਾਂ ਨੇ ਅਪਲੋਡ ਕੀਤਾ ਚੇਂਜ ਹੋ ਗਿਆ ਲੇਕਿਨ ਉਸਦੇ ਪਹਿਲੇ ਪੇਪਰ ਆਹ ਪੇਪਰ ਜਿਹੜਾ ਪ੍ਰੀਲਿਮਿਨਰੀ ਹੈ ਜਾਂ ਆਹ ਇਨਫੋਰਮੇਸ਼ਨ ਸੇਮ ਹੈ ਇਹਦੇ 'ਚ ਕੀ ਹੈ ਕਿ ਏਜ ਲਿਮਿਟ ਕੀ ਹੈ 21 ਤੋਂ 37 ਉਹ 30 ਸਾਲ ਹੈ 37 ਸਾਲ ਇਹਦੇ ਵਿੱਚ ਇਹ ਕੈਟਾਗਰੀਜ਼ ਨੇ ਜਿਹੜੀਆਂ ਸ਼ਡਿਊਲ ਕਾਸਟ ਕੋਡ 42 ਸਾਲ ਤੱਕ ਇਹਨਾਂ ਨੂੰ ਜਿਹੜਾ ਇਹਨਾਂ ਦੀ ਏਜ ਲਿਮਿਟ ਹੈ ਜਿਸ ਵਿਡੋ ਵੀ ਡਾਈਵੋਰਸ ਸੀ ਐਕਸ ਸਰਵਿਸ ਮੈਨ ਦਾ ਇਹ ਹੁੰਦਾ ਕਿ ਜਿੱਡੀ ਸਰਵਿਸ ਕਿਸੇ ਨੇ ਕੀਤੀ ਹੈ ਉਹ ਮੈਨੇਜ ਹੋ ਜਾਂਦੀ ਹੈ ਉਹਦੇ ਸੋ ਇਹ ਇਹਦੇ ਚ ਸੇਮ ਹੈ ਕਿ ਬੈਚਲਰ ਡਿਗਰੀ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ ਕਿਉਂਕਿ ਆਪਾਂ ਪੰਜਾਬ ਦੀ ਸਰਵਿਸ ਹੈ ਇਸ ਕਰਕੇ ਪੰਜਾਬੀ ਜਿਹੜੀ ਹੈ ਤੁਹਾਨੂੰ ਆਉਣੀ ਹੈ ਜ਼ਰੂਰੀ ਹੈ ਹੁਣ ਜਿਹੜੇ ਇਹਦੇ ਪੇਪਰ ਇਹਦੇ ਚ ਵੀ ਆਉਣੇ ਨੇ ਦੋ ਪੇਪਰ ਨੇ ਇਹ 150 ਨੰਬਰ ਦੇ ਨੇ ਇੱਥੇ ਤੱਕ ਕੋਈ ਸਿਲੇਬਸ ਚੇਂਜ ਨਹੀਂ ਇਹ ਪੇਪਰ ਇਸ ਤਰ੍ਹਾਂ ਹੋਣਗੇ ਇਹਦੇ 'ਚ ਉਹੀ ਕੁਛ ਹੈ ਜੋ ਅਸੀਂ ਪਹਿਲਾਂ ਡਿਸਕਸ ਕੀਤਾ ਜਨਰਲ ਸਟੱਡੀ ਦੇ ਵਿੱਚ ਕਰੰਟ ਅਫੇਅਰਸ ਜੀ ਕੇ ਜੋਗ੍ਰਾਫੀ ਪੋਲੀਟੀਕਲ ਸਾਇੰਸ ਐਵਰੀਥਿੰਗ ਲੇਕਿਨ ਪੰਜਾਬ ਦਾ ਐਂਗਲ ਇਹ 'ਚ ਜ਼ਿਆਦਾ ਹੋਏਗਾ ਇਹ ਇਹਦੇ 'ਚ ਇਸੇ ਤਰ੍ਹਾਂ ਹੀ ਸੀ ਸੈਟ ਸਿਵਲ ਸਰਵਿਸ ਐਪਟੀਟਿਊਡ ਟੈਸਟ ਵੀ ਉਵੇਂ ਹੋਏਗਾ ਰੀਜਨਿੰਗ ਕਮਿਊਨੀਕੇਸ਼ਨ ਸਕਿੱਲ ਸਾਰਾ ਕੁਛ ਇਹਦੇ ਨਾਲ ਜਿਹੜਾ ਮੇਨ ਐਗਜ਼ਾਮ ਹੈ ਉਹਨੂੰ 'ਚ ਆਪਸ਼ਨਲ ਖਤਮ ਕਰਤੇ ਹੁਣ ਮੇਨ ਐਗਜ਼ਾਮ ਬਹੁਤ ਜ਼ਿਆਦਾ ਵਾਸਟ ਸਿਲੇਬਸ ਹੁਣ ਹੋ ਗਿਆ ਇਹਦਾ ਪੰਜਾਬ ਸਿਵਲ ਸਰਵਿਸ ਦਾ ਉਸ ਤੋਂ ਬਾਅਦ ਇਹਦੇ 'ਚ ਅਖੀਰ ਦੇ ਵਿੱਚ ਆ ਜਾਣਾ ਜਿਹੜਾ ਇੰਟਰਵਿਊ ਇਹਦੇ ਨਾਲ ਬਣ ਕੇ ਕੀ ਬਣਦਾ ਬੰਦਾ ਜਦੋਂ PCS ਕਰ ਲੈਂਦਾ ਹਾਂਜੀ ਕੀ ਬਣਦਾ SDM, ਤਹਿਸੀਲਦਾਰ DSP, BDO, ਇੰਪਲਾਇਮੈਂਟ ਅਫਸਰ ਤੱਕ ਅਲਾਈਡ ਸਰਵਿਸਿਜ਼ ਸਾਰੀਆਂ ਚੱਲ ਜਾਂਦੀਆਂ ਠੀਕ ਹੈ ਤਾਂ ਇਹ ਸਾਰਾ ਇਹ ਦੋ ਡ੍ਰੀਮ ਜਿਹੜੇ ਨੇ ਇਹ ਤਾਂ ਮੈਂ ਤੁਹਾਨੂੰ ਆਈਡੀਆ ਦਿੱਤਾ ਤੁਸੀਂ ਆਪ ਬੈਠਣਾ ਤੁਸੀਂ ਆਪਦਾ ਡ੍ਰੀਮ ਆਪ ਲੈਣਾ ਕੋਈ ਕਿਸੇ ਦਾ ਡ੍ਰੀਮ ਨਹੀਂ ਲੈ ਸਕਦਾ ਇਹ ਦੁਨੀਆ 'ਚ ਸਾਰੇ ਯੂਨੀਕ ਆਪਾਂ ਕੋਈ ਕਿਸੇ ਦਾ ਕੁਛ ਨਹੀਂ ਕਰ ਸਕਦਾ ਟੈਲੀਮੈਡੀਸਨ ਇਸੇ ਕਰਕੇ ਚੱਲੀ ਹੈ ਅੱਜ ਕੱਲ੍ਹ ਆਧਾਰ ਕਾਰਡ ਬਣ ਰਹੇ ਨੇ ਜਾਂ ਤੁਹਾਡੇ ਜਦੋਂ ਤੁਸੀਂ ਬਾਹਰ ਜਾਣੇ ਹੋ ਤੁਹਾਡੇ ਜਿਹੜਾ ਥੱਪਾ ਲਗਾਉਂਦੇ ਨੇ ਨਾ ਜੇ ਤੁਸੀਂ US ਜਾਣਾ ਹੋਵੇ ਤਾਂ ਕਿ ਦੁਨੀਆ ਜ਼ਰੀਕ ਆ ਕੁਛ ਨਹੀਂ ਇਹਦੇ ਚੇਂਜ ਹੋ ਸਕਦਾ ਕਿਉਂਕਿ ਤੁਹਾਡਾ ਜਿਹੜਾ ਸਲਾਈਵਾ ਤੁਹਾਡਾ ਥੰਮ ਓਪਰੇਸ਼ਨ ਤੁਹਾਡੀ ਫ੍ਰੀਕੁਐਂਸੀ ਅਲੱਗ ਹੈ ਉਹ ਤਾਂ ਪਤਾ ਲੱਗ ਗਈ ਜੇ ਤੁਸੀਂ ਕਿ ਦੇਖੋ ਹੁਣ ਜੇ ਮੈਨੂੰ ਫੋਨ ਆਊਗਾ ਤਾਂ ਮੇਰੇ ਫੋਨ 'ਤੇ ਆਊਗਾ ਕਿਉਂਕਿ ਫ੍ਰੀਕੁਐਂਸੀ ਇਹਦੇ ਨਾਲ ਮੈਚ ਹੈ ਸੋ ਇਹ ਸਾਰੀਆਂ ਫ੍ਰੀਕੁਐਂਸੀ ਦੀ ਖੇਡ ਹੈ ਤੁਸੀਂ ਆਪਦਾ ਡ੍ਰੀਮ ਆਪ ਲਓ ਜਿਹੜਾ ਵੀ ਤੁਸੀਂ ਲੈਣਾ ਚਾਹੁੰਦੇ ਔਰ ਤੁਸੀਂ ਪੋਸਟਰ ਰਹੋ ਜਦੋਂ ਤੁਸੀਂ ਡ੍ਰੀਮ ਲੈਣਾ ਤਾਂ ਡਾਇਰੈਕਸ਼ਨ 'ਚ ਤੁਸੀਂ ਪੋਸਟਰ ਰਹੋਗੇ ਜੇ ਜਿਹੜਾ ਸਾਰਾ ਕੁਛ ਆਪਾਂ ਕਰਾਂਗੇ ਤਾਂ ਤੁਸੀਂ ਦੇਖਿਓ ਸਾਰੀ ਦੁਨੀਆ ਦੇ ਭਾਵੇਂ ਕੰਡੇ ਨਹੀਂ ਚੁੱਕੇ ਜਾ ਸਕਦੇ ਪਰ ਇੱਕ ਪੈਰਾਂ 'ਚ ਜੁੱਤੀ ਆਪਣੇ ਪਾਈ ਜਾ ਸਕਦੀ ਅੱਜ ਮੈਂ ਤੁਹਾਡੇ ਕੋਲ ਆਇਆ ਜਿਹੜਾ ਨਾ ਇਹ ਵੈਸੇ ਨਹੀਂ ਹੈ ਇਹਦੇ ਪਿੱਛੇ ਕੋਈ ਰੀਜ਼ਨ ਹੈ ਇਹਦੇ ਪਿੱਛੇ ਕੋਈ ਨੇਚਰ ਦਾ ਕੋਈ ਰੋਲ ਹੈ ਮੈਨੂੰ ਜਗਨ ਜੀ ਅੱਜ ਪਹਿਲੀ ਵਾਰ ਮਿਲ ਰਹੇ ਨੇ ਕਰਤਾਰ ਸਿੰਘ ਹੋਰਾਂ ਨੇ ਐਫਰਟ ਕੀਤੀ ਹੈ ਇਹਦੇ ਪਿੱਛੇ ਕੋਈ ਨਾ ਕੋਈ ਕਾਰਨ ਹੈ ਮੈਂ ਇੱਕ ਗੱਲ ਕਰਕੇ ਤੁਹਾਨੂੰ ਇਹਦੀ ਇਹਨੂੰ ਪ੍ਰੂਫ ਕਰਨ ਦੀ ਕੋਸ਼ਿਸ਼ ਕਰ ਸਕਦਾ ਪਿਛਲੇ ਦਿਨ ਮੈਂ ਸਪਾਰਗਨ ਨਜ਼ਰ ਗਿਆ ਅਤੇ ਉੱਥੇ ਮੈਨੂੰ ਇੱਕ ਮੇਰਾ ਦੋਸਤ ਮਿਲਿਆ ਮੈਂ ਕਿਹਾ ਕੀ ਕਰਦਾ ਹੁਣ ਕਹਿੰਦਾ ਯਾਰ ਕਮਾਲ ਹੈ ਤੁਸੀਂ ਤਾਂ ਕਰਾਇਆ ਸੀ ਬਹੁਤ ਸਾਡਾ ਨਾਲ ਮਿਲਿਆ ਯਾਦ ਨਹੀਂ ਆ ਹੋਇਆ ਕੀ ਸੀ ਕਿ 1980 ਦੀ ਗੱਲ ਹੈ ਦਸੰਬਰ ਦੀ ਗੁਰਦਾਸ ਮਾਨ ਨਵਾਂ ਨਵਾਂ ਗਾਉਣ ਲੱਗਿਆ ਉਹਦੇ ਮੈਂ ਕੁਛ ਪ੍ਰੋਗਰਾਮ ਐਂਕਰ ਕੀਤੇ ਸੀ ਉਹ ਜਦੋਂ PAU 'ਚ ਉਹਨਾਂ ਨੇ ਪ੍ਰੋਗਰਾਮ ਖਤਮ ਕੀਤਾ ਉਹ ਦੇਖ ਲਿਆ ਉਹਨਾਂ ਨੇ ਸਟੇਜ 'ਤੇ ਬਣਾ ਲਿਆ 10 ਕੁ ਰਾਤ ਦੇ ਬੱਚੇ ਸੀ ਔਰ ਜਦੋਂ ਮੈਂ ਜਾਣ ਲੱਗਿਆ ਕਿ 90 ਸਕੂਟਰ ਪਾਉਂਦਾ ਹੁੰਦਾ ਸੀ ਵਿਜੇ ਵੀ ਰੈਕਸ ਪਤਾ ਨਹੀਂ ਕੁਛ ਇਸ ਤਰ੍ਹਾਂ ਦਾ ਉਹ ਸਕੂਟਰ ਇਹੋ ਜਿਹੀ ਸੀ ਦੇਸੀ ਜਿਹੀ ਉਹ ਖਰਾਬ ਹੋ ਗਿਆ ਮੈਂ ਉੱਥੇ ਖੜ੍ਹਾ ਰਾਤ ਦੇ ਟਾਈਮ ਬੰਦਾ ਮੇਰੇ ਕੋਲ ਆਇਆ ਕਹਿੰਦਾ ਜੀ ਮੈਂ ਸਕੂਟਰ ਠੀਕ ਕਰਾਂ ਘੁਮਾ ਲਿਆ ਯਾਰ ਹੋਰ ਕੀ ਚਾਹੀਦਾ
ਉਹ ਜਦੋਂ ਸਕੂਲ ਠੀਕ ਕਰਕੇ ਕਹਿੰਦਾ ਅੱਜ ਤੁਸੀਂ ਉੱਥੇ ਸੀ, ਮੈਂ ਹਾਂ, ਉਹਨੇ ਦੋ ਚਾਰ ਗੱਲਾਂ ਕੀਤੀਆਂ, ਕਹਿੰਦਾ ਅਹਿਮਦਗੜ੍ਹ 'ਚ ਸੀਰੀਅਸ ਪੇਪਰ ਮਿਲ ਲੱਗ ਰਹੀ ਹੈ, ਮੈਂ ਉੱਥੇ ਜਿਹੜਾ ਇੰਜੀਨੀਅਰ, ਜੇ ਤੁਹਾਨੂੰ ਕਦੇ ਲੋੜ ਪਵੇ ਮੇਰਾ ਕਾਰਡ ਲਓ, ਮੈਨੂੰ ਕੋਈ ਲੋੜ ਨਹੀਂ ਸੀ ਪੈਣੀ, ਐਨੀਵੇਅਰ ਦਾ ਕਾਰਡ ਲਿਆ। ਉਹ ਮੈਨੂੰ ਮੇਰਾ ਦੋਸਤ ਮਿਲਿਆ, ਐਮ ਏ ਇਕਨੋਮਿਕਸ ਕੀਤੀ ਹੋਈ, ਉਹਦਾ ਫਾਦਰ ਤੋਂ ਮਰਡਰ ਹੋ ਗਿਆ ਅਤੇ ਸਾਰੀ ਜ਼ਮੀਨ ਦੇ ਗਈ, ਕਹਿੰਦਾ ਯਾਰ ਸੜਕ 'ਤੇ ਹੈ, ਮੈਂ ਉਹਨੂੰ ਕਾਰਡ ਦਿੱਤਾ, ਮੈਂ ਦੇਖ ਲਈ ਤੇਰਾ ਕੰਮ ਹੋ ਸਕਦਾ। ਉਹੀ ਦੋਸਤ ਮੈਨੂੰ ਇੰਨੇ ਸਾਲਾਂ ਬਾਅਦ ਮਿਲਿਆ, ਮੈਂ ਕੀ ਕਰ ਰਿਹਾ, ਕਹਿੰਦਾ 10 ਟਰੱਕ ਨੇ ਪਰਚੇਜ ਅਫਸਰ। ਹੁਣ ਮੈਨੂੰ ਇਹ ਕਦੇ ਵੀ ਸਮਝ ਨਹੀਂ ਆਈ ਕਿ ਮੇਰਾ ਸਕੂਟਰ ਖਰਾਬ ਹੋਣਾ, ਗਰਦਾਸ ਦਾ ਬੁਲਾਉਣਾ, ਜਾਂ ਕੀ ਕਾਰਨ ਹੈ ਕਿ ਮੈਂ ਉੱਥੇ। ਦੂਜੀ ਇਗਜ਼ਾਮ 2009 ਦੀ ਮੇਰੀ ਕੈਨੇਡਾ ਯਾਤਰਾ ਬੜੀ ਹੈਕਟਿਕ ਸੀ। ਓਟਵਾ, ਟਰਾਂਟੋ, ਕੈਲਗਰੀ, ਐਡਮਿੰਟਨ, ਕਲੋਨਾ, ਮੈਂ ਵੈਨਕੂਵਰ ਪਹੁੰਚਿਆ, ਲੈਕਚਰ ਪਹਿਲੀ ਲੈਕਚਰ ਡੇਲੀ ਪਹੁੰਚਿਆ ਕੀ ਕਿ ਜਦੋਂ ਆਖਰੀ ਦਿਨ ਮੈਂ ਆਪਣੇ ਹੋਸਟ ਨੂੰ ਕਿਹਾ ਯਾਰ ਮੈਨੂੰ ਕੁਛ ਦਿਖਾ ਦਿਓ ਜਾ ਕੇ ਇੰਡੀਆ, ਕੱਲ੍ਹ ਮੈਂ ਚਲੇ ਜਾਣਾ। ਜਦੋਂ ਮੈਂ ਇੰਡੀਆ ਆਉਣ ਦੀ ਉਹਨੂੰ ਕਹਿੰਦਾ ਯਾਰ ਕੱਲ੍ਹ ਚੱਲਾਂਗੇ ਅਸੀਂ, ਇੱਕ ਦਿਨ ਪਹਿਲਾਂ ਕਾਮਾਗਾਟਾ ਮਾਰੂ ਅਤੇ ਸਸਪੈਂਸ਼ਨ ਬ੍ਰਿਜ ਫਿਰ ਰਹੇ ਹਾਂ, ਤਾਂ ਮੈਨੂੰ ਕਾਲ ਆਈ ਜਿਵੇਂ ਆਪਣਾ ਟ੍ਰਿਬਿਊਨ ਹੈ ਨਾ ਉੱਥੇ, ਇੱਕ ਵੱਡਾ ਅਖਬਾਰ ਹੈ ਦ ਪ੍ਰੋਵਿੰਸ, ਉਸ ਅਖਬਾਰ ਦੇ ਐਸੋਸੀਏਟ ਐਡੀਟਰ ਮਿਸਟਰ ਫੇਵੀਅਨ ਦੀ, ਉਹ ਤੁਹਾਨੂੰ ਮਿਲਣਾ ਚਾਹੁੰਦੇ। ਉਹ ਮੈਨੂੰ ਕਹਿੰਦਾ ਛੱਡ ਯਾਰ ਕੀ ਜਾਏਗਾ, ਮੈਂ ਕਿਹਾ ਨਹੀਂ ਮੈਂ ਜਾਣਾ ਚਾਹੁੰਦਾ। ਉਹ ਫੇਵੀਅਨ ਜੀ ਨੇ ਸਾਡੇ ਜੱਸੀ ਕਤਲ ਕਾਂਡ 'ਤੇ ਫਿਲਮ ਬਣਾਈ ਸੀ, ਡਿਸਕਵਰੀ 'ਚ ਚੱਲੀ ਸੀ, ਓਨਰ ਕਿਲਿੰਗ। ਜਦੋਂ ਅਸੀਂ ਉੱਥੇ ਗਏ, ਗੱਲਬਾਤ ਹੋਈ, ਮੈਂ ਇੰਡੀਆ ਆ ਗਿਆ। ਇੰਡੀਆ ਆ ਕੇ ਤਾਂ ਮੈਨੂੰ ਕਈ ਦਿਨਾਂ ਬਾਅਦ ਇੱਕ ਮੇਲ ਆਈ ਉਹਦੀ ਕਿ ਅਸੀਂ ਇੱਕ ਕਲਾਸ ਐਟ ਕਨੇਡਾ ਨਾਮ ਦਾ ਕੰਪੀਟੀਸ਼ਨ ਕਰ ਰਹੇ। ਮੈਂ ਆਪਣੇ ਬੇਟੇ ਨੂੰ ਕਿਹਾ ਕਿ ਤੂੰ ਕਰ ਲੈ ਕੰਪੀਟੀਸ਼ਨ 'ਚ ਹਿੱਸਾ ਲੈ ਲੈ। ਕੰਪੀਟੀਸ਼ਨ ਕੀ ਸੀ, ਜਿਹੜਾ ਉਹਨੇ ਕੰਪੀਟੀਸ਼ਨ ਨੇ ਜਿੱਤਣਾ ਸੀ ਉਹ $1,00,000 ਦੇ ਵਿੱਚ ਕਨੇਡਾ ਦੀ ਪੜ੍ਹਾਈ ਸੀ। ਗੱਲ ਮੇਰਾ ਬੇਟਾ ਕਹਿੰਦਾ ਜੀ ਔਨਲਾਈਨ ਕੰਪੀਟੀਸ਼ਨ ਇਹੋ ਜਿਹੇ ਹੁੰਦੇ ਨੇ, ਮੈਂ ਯਾਰ ਇਹੋ ਜਿਹੇ ਹੋਣਗੇ ਪਰ ਇਹ ਬੰਦਾ ਠੀਕ ਹੈ। ਅਲਟੀਮੇਟਲੀ ਉਹਨੇ ਰਜਿਸਟਰ ਕਰਾ ਕੇ 3 ਮਹੀਨੇ ਕੰਪੀਟੀਸ਼ਨ ਚੱਲਿਆ ਔਰ 3 ਮਹੀਨੇ ਬਾਅਦ ਜਦੋਂ ਰਿਜ਼ਲਟ ਆਇਆ, ਮੇਰਾ ਬੇਟਾ ਇਕੱਲਾ ਇੰਡੀਆ 'ਚੋਂ ਇੱਕੋ ਬੰਦਾ ਸੀ ਜਿਸ ਨੇ ਕੰਪੀਟੀਸ਼ਨ ਜਿੱਤਿਆ ਸੀ। ਉਹ ਹੁਣ ਮੈਂ ਦੱਸਣਾ ਕੀ ਚਾਹੁੰਦਾ ਤੁਹਾਨੂੰ ਕਿ ਮੇਰਾ ਆਉਣਾ ਇੱਥੇ, ਇਹਦੇ ਪਿੱਛੇ ਨੇਚਰ ਦਾ ਕੋਈ ਰੋਲ ਹੋ ਸਕਦਾ। ਹੋ ਸਕਦਾ ਅੱਜ ਤੁਸੀਂ ਕੋਈ ਆਪਣਾ ਡ੍ਰੀਮ ਬਣਾਓ, ਹੋ ਸਕਦਾ ਕਿ ਤੁਸੀਂ ਅੱਜ ਕੋਈ ਬੀਜ ਬੀਜੋ ਅਤੇ ਉਹ ਪੂਰਾ ਹੋ। ਮੈਂ, ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ, ਫੇਸਬੁੱਕ 'ਤੇ ਤੁਸੀਂ ਜਾ ਸਕਦੇ ਹੋ, ਮੇਰੀ ਸਾਈਟ ਜਿਹੜੀ ਹੈ ਤੁਸੀਂ gpunjab.com www.gpunjab.com, ਮੇਰਾ ਨੰਬਰ ਹੈ 9872314380 ਡਾਕਟਰ ਹਰਜਿੰਦਰ ਵਾਲੀਆ ਦੇ ਨਾਂ 'ਤੇ ਸੇਵ ਕਰਕੇ ਤੁਸੀਂ ਕਦੇ ਵੀ ਮੇਰੇ ਨਾਲ ਗੱਲ ਕਰ ਸਕਦੇ ਹੋ। ਕਦੇ ਵੀ ਦਾ ਮਤਲਬ ਇਹ ਨਹੀਂ ਸਾਰਿਆਂ ਦਾ ਔਰ ਸਾਰੇ ਦੋਸਤਾਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।